सत श्री अकाल जी, स्वागत है तुहाडे सब दा इस शो ते जिहदा नाम है एस्ट्रो वीजा। ते मैं तुहाडी एस्ट्रोलॉजर जैसमीन रात एक बार फिर तो हाजिर हाँ इस शो लैके ओनली ऑन पंजाब प्लस टीवी चैनल। तो तुसीं देखते रहना है इस तरह ही सानू, जिस तरह तुसीं रोज़ ही हाजिर हो जाते हो 12 बजे ते 4:30 बजे इस शो नू देखण वास्ते। ते तुसीं दूसरा शो भी मिस नहीं करना जिहदा नाम है एस्ट्रो प्लस, जो कि आंदा है संडे वाले दिन 9:30 बजे ते 1:15 यानी कि 9:30 ते 1:15 PM ते, जिथे तुहानू एस्ट्रोलॉजी सिखाई जाती है। क्योंकि मैं जिस तरह बोलती हाँ उस हिसाब न तो मैं थोड़े आंसर दिंदी ही रहनी हाँ, लेकिन मैं चाहनी हाँ कि जिंदगी दे विच तुसी खुद अनुमान लगा सको कि इस टाइम थोड़ी जिंदगी दे विच की चल रहा है, तो वो थोड़े वास्ते की योगदान दे रहा है। सो इस करके दूसरा शो भी तुसी मिस नहीं करना जिहदा नाम है एस्ट्रो प्लस। तो जड़े सवाल तुसी सानू पुछते हो जो थोड़ा इक्को सवाल है इत्थे डिस्कस कर ले जांदे आ, उहदे लई बस तुसी साडे नाल बने रहना है इस शो दे विच। ते दूसरी गल, तो जे किसी ने अपॉइंटमेंट अपना फिक्स करना है तो स्क्रीन पर फ्लैश हो रहे नंबर पर तुम संपर्क करके अपॉइंटमेंट भी फिक्स कर सकते हो मेरे नाल इस ऑफिस के एस्ट्रोलॉजर जैसमीन रात के नाल। तो जे तुम दूर तो बिलोंग करते हो, तुम नहीं आ सकते, विजिट नहीं कर सकते, तो फोन पर तुम्हें टैलीफोनिक कंसल्टेशन भी दे दी जाएगी जिससे थोड़ी पूरी कुंडी का एनालिसिस किया जाएगा। तो हुण मोड़ कि सब तो पहला एस्ट्रोलॉजी है यानी कि तुहाडी कुंडली का पूरा विभाजन, ते दूसरा न्यूमरोलॉजी यानी कि अंक ज्योतिष। जिन्हां लोगों नूं कई बार अपना टाइम नहीं पता हुंदा, डेट नहीं पता हुंदी, तो उन्हां दे नाम दे अकॉर्डिंगली अंक ज्योतिष जिहड़ा उह काम आउंदा, जिहनूं न्यूमरोलॉजी कहिंदे आ। ते जे तुसीं अपना पाम दिखाना है यानी कि जिहनूं कहिंदे हाथ दिखाना है, पाम हिस्ट्री उह भी देखी जाती है। तो जे तुसीं किसी चीज़ वास्ते कन्फ्यूज़ हो, तुहानूं लगता है कि तुहाडा लक फैक्टर किन्ना है, तुसीं उहनूं आजमा के अपनी जिहड़ी प्रॉब्लम्स आ उहनां दा अनुमान लगाना चाहते हो, तो टैरो कार्ड्स जिहड़े आ उह भी देखे जाते हैं। चॉइस तुहाडा है, बस स्क्रीन पर फ्लैश हो रहे नंबर पर कॉन्टैक्ट करना भुलना नहीं है। तो हुण अगे वधदे हां ते देखते हाँ पहला सवाल किहनां दा है। पहला सवाल है जी मनजिंदर दा। मनजिंदर जड़े ने बिलोंग करते हैं कपूरथला। तो मनजिंदर दा कहना है कि बहुत देर तो ब्यूटी पार्लर दा काम कर रहे ने ते बाहर दा लगाना चाहते ने फाइल, ते इज इट पॉसिबल, क्योंकि मनी दी बहुत प्रॉब्लम आ रही है, ते उहदे वास्ते की सोल्यूशन है। मनी मनजिंदर जी इहनां दा 8वें घर दे विच मून हुंदा है, जिस तरह तुहाडी जदों मैं कुंडली बनाई 8वें घर दा जिहड़ा चंद्रमा हुंदा है ये बहुत प्रॉब्लम दिंदा है। कई बार लोग ये भी कहिंदे कि इहदे करके तुहाडी एजुकेशन भी विच रह जांदी है, लेकिन जे तुसीं चंगे इंसान हो, चंगे कर्म आ, तां प्लैनेट तुहानूं इन्ना नहीं तंग करदा। लेकिन हाँ, इहदे नाल की हुंदा है कि बहुत मुश्किल दे नाल अर्जित कीता होणा तुसीं अपनी पढ़ाई भी, ते उहदे तों जिहड़ा पैसा आ उह भी नहीं आ पा रहा। तां चंद्रमा नूं तुहानूं स्ट्रोंग करन दी लोड़ है। उहदे वास्ते सब तों पहलां तुसीं जिहड़ी चिट्टियां चीज़ां आ उह रात नूं उहनां दा सेवन नहीं करना, सब तो पहला तो इहनूं अवॉइड करो, क्योंकि हाउस ऑफ लॉस है। इत्थे जिहड़ी चीज़ ज़्यादा अर्जित करोगे उहदे नाल उन्ना ही लॉस होएगा। तो दूसरा, अपनी मदर दे नाल अपना जिहड़ा कन्वर्सेशन आ उहनूं काफ़ी इंप्रूव करो। कोई भी प्रॉब्लम हुंदी उह 'च उहनां दा एडवाइस लैके चलो, क्योंकि माँ का कारक है चंद्रमा, ते इहदे नाल तुहाडी इह जिहड़ी लिटिल बिट प्रॉब्लम्स है सॉल्व हो जाणगियां। ऐस सच कोई इन्नी वड्डी प्रॉब्लम नहीं है, क्योंकि राहु महाराज जड़ी स्थिति दे विच ने, वधिया स्थिति दे विच ने, हजे मे भी तुहाडे कोल पैसा नहीं आ रहा, लेकिन बहुत आएगा, डोंट वरी, आने वाला टाइम जड़ा है वो चंगा है। तो आई होप मैं तुहाडा आंसर देता। तो अगला क्वेश्चन देखते हाँ किहनां दा है। अगला सवाल है जी राजन दा। राजन जड़े ने लुधियाना तो बिलोंग करते ने, तो ये कहिंदे ने कि स्पाउस वीज़ा लगाना चाहते ने अपनी ही गर्लफ्रेंड दे नाल, ते सब कुछ ठीक रहेगा, क्या है पॉसिबल है? राजन एक्चुअली इनकम्प्लीट है कि तुसी अपनी गर्लफ्रेंड दी कुंडली तो भेजी ही नहीं, सिर्फ अपनी कुंडली भेजी है। ते तुहाडी कुंडली दे अनुसार जिहड़ा 12वें दे विच जिहड़ा वीनस है वह वधिया मन्निया जांदा स्पाउस वीजे वास्ते, ते इहदे नाल इक तुहानूं चंगा लाइफ पार्टनर भी मिलता है, जो हमेशा तुहाडी मुसीबतां दे विच ढाल बन के सामने खड़ा हो जाता है। सो ये काम तो तुहाडा हो जाएगा, तुसीं बाहर पहुँच जाओगे, एब्रॉड भी चले जाओगे। बस वीनस नूं कदी भी बुरा ना करना, क्योंकि ऑलरेडी एक ऐसे घर दे विच है जिथे कि
ਜਿਹੜਾ ਕੋਈ ਵੀ ਲੋਸ ਬਹੁਤ ਈਜ਼ੀਲੀ ਹੋ ਜਾਂਦਾ ਹੈ ਰਾਈਟ ਸੋ ਇਸੇ ਕਰਕੇ ਜਿਸ ਤਰ੍ਹਾਂ ਮੈਂ ਪਹਿਲਾਂ ਕਹਿ ਕੇ ਹਟੀ ਹਾਂ ਚੰਦਰਮਾ 8ਵੇਂ ਦੇ ਵਿੱਚ ਜਿਹੜਾ ਹੁੰਦਾ ਨਾ ਹਿਡਨ ਥਿੰਗਸ ਦਾ ਹੁੰਦਾ ਹਿਡਨ ਥਿੰਗਸ ਦਾ ਲੋਸ ਕਰਦੇ ਆ ਲੇਕਿਨ ਜਿਹੜਾ 12ਵੇਂ ਘਰ ਹੁੰਦਾ ਉਹ ਹੁੰਦਾ ਹੀ ਹਾਊਸ ਆਫ ਲੋਸ ਹੈ ਸੋ ਇਹਦੇ ਵਿੱਚ ਤੁਸੀਂ ਲਵ ਲੋਸ ਨਹੀਂ ਕਰਨਾ ਜਿਹਨਾਂ ਨਾਲ ਵੀ ਤੁਹਾਡਾ ਰਿਲੇਸ਼ਨਸ਼ਿਪ ਚੱਲ ਰਿਹਾ ਕੰਟੀਨਿਊਡ ਰੱਖੋ ਕਿਸੇ ਵੀ ਲਾਲਚ ਦੇ ਪੱਧਰ 'ਤੇ ਜਾਂ ਕੋਈ ਵੀ ਮੁਸੀਬਤ ਦੇ ਤਹਿਤ ਇਹ ਰਿਸ਼ਤਾ ਤੁਸੀਂ ਛੱਡਣਾ ਨਹੀਂ ਆ ਤੁਸੀਂ ਹਾਊਸ ਆਫ ਲੋਸ ਦੇ ਵਿੱਚ ਵੀਨਸ ਨੂੰ ਲੈ ਕੇ ਆਇਓ ਯਾਨੀ 12ਵੇਂ ਘਰ ਦੇ ਵਿੱਚ ਇੱਕ ਵਾਰੀ ਵੀਨਸ ਗਿਆ ਇੱਕ ਵਾਰੀ ਬੁਰਾ ਚੱਲਣ ਲੱਗ ਗਿਆ ਤਾਂ ਉਸ ਤੋਂ ਬਾਅਦ ਠੀਕ ਕਰਨਾ ਬਹੁਤ ਮੁਸ਼ਕਿਲ ਹੋ ਜਾਏਗਾ ਸੋ ਇਹ ਕੰਮ ਨਹੀਂ ਕਰਨਾ ਅਤੇ ਬਾਹਰ ਦਾ ਯੋਗ ਤੁਹਾਡਾ ਹੈਗਾ ਆ ਤੁਸੀਂ ਪਹੁੰਚ ਜਾਓਗੇ ਬਾਹਰ ਅਗਲਾ ਕੁਐਸਚਨ ਹੈ ਜੀ ਸਵਿਤਾ ਦਾ ਸਵਿਤਾ ਕਹਿੰਦੇ ਨੇ ਇਹਨਾਂ ਨੇ ਆਪਣੀ ਸਿਸਟਰ ਬਾਰੇ ਪੁੱਛਿਆ ਹੈ ਅੰਜਲੀ ਬਾਰੇ ਅੰਜਲੀ ਦੀ ਜਿਹੜੀ ਕੁੰਡਲੀ ਹੈ ਉਹਦੇ ਵਿੱਚ ਇਹਨਾਂ ਨੇ ਆਪਣੇ ਆਪ ਹੀ ਦੱਸਿਆ ਹੈ ਕਿ 7ਵੇਂ ਦੇ ਵਿੱਚ ਮਾਰਸ ਹੈ ਯਾਨੀ ਕਿ ਮੰਗਲ ਹੈ ਤਾਂ ਉਹਦੇ ਕਰਕੇ ਮੰਗਲੀਕ ਨੇ ਤਾਂ ਜਿਹੜਾ ਰਿਸ਼ਤਾ ਹੈ ਉਹ ਮੰਗਲੀਕ ਲੜਕੇ ਦੇ ਨਾਲ ਜੋੜਿਆ ਹੈ ਤਾਂ ਹਜੇ ਵੀ ਕਿਆ ਕੋਈ ਰੈਮੇਡੀ ਦੀ ਲੋੜ ਹੈ ਸਭ ਤੋਂ ਪਹਿਲਾਂ ਤਾਂ ਬਹੁਤ ਖੁਸ਼ੀ ਹੋਈ ਕਿ ਲੋਕ ਇੰਨੇ ਜ਼ਿਆਦਾ ਅਵੇਅਰ ਹੈ ਅਤੇ ਬਿਲਕੁਲ ਮੰਗਲ ਜੇ ਤੁਸੀਂ ਮੰਗਲੀਕ ਦਾ ਯੋਗ ਬਣਦਾ ਹੈ ਤਾਂ ਉਹਦੇ 'ਚ ਇੰਨੀ ਜ਼ਿਆਦਾ ਪ੍ਰੋਬਲਮ ਨਹੀਂ ਹੁੰਦੀ ਕੱਟ ਹੋ ਜਾਂਦਾ ਹੈ ਇਹ ਜਿਹੜਾ ਦੋਸ਼ ਬਣਦਾ ਹੈ ਮੰਗਲਿਕ ਦੋਸ਼ ਲੇਕਿਨ ਇੱਕ ਛੋਟੀ ਜਿਹੀ ਗੱਲ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਤੁਸੀਂ ਜਦੋਂ ਹਸਬੈਂਡ ਵਾਈਫ ਦੋਨੋਂ ਹੀ ਐਜ਼ ਮੰਗਲਿਕ ਹੈ ਕਿਸੇ ਹੋਰ ਨਾਮ ਤੋਂ ਇੱਕ ਦੂਸਰੇ ਨੂੰ ਬੁਲਾਉਣਾ ਸ਼ੁਰੂ ਕਰੋ ਫੋਰ ਐਗਜ਼ਾਮਪਲ ਕਿ ਜਿੱਦਾਂ ਹੁਣ ਇਹਨਾਂ ਦਾ ਨਾਮ ਅੰਜਲੀ ਹੈ ਤਾਂ ਇਹਨਾਂ ਨੂੰ ਕਿਸੇ ਹੋਰ ਨਾਮ ਤੋਂ ਬੁਲਾ ਲੈਣਾ ਉਹ ਜਿੱਦਾਂ ਅਨੂ ਕਹਿ ਲੈਣ ਕੋਈ ਵੀ ਸ਼ਾਰਟ ਨੇਮ ਕਿਉਂਕਿ ਓਬਵੀਅਸਲੀ ਤੁਹਾਨੂੰ ਇੱਕ ਡੀਸੈਂਟ ਨਾਮ ਚਾਹੀਦਾ ਹੈ ਉਹ ਨਾਮ ਜੋ ਸਭ ਦੇ ਸਾਹਮਣੇ ਲਿਆ ਜਾ ਸਕੇ ਸੋ ਇਸ ਤਰ੍ਹਾਂ ਐਂਡ ਅਨੂ ਨੂੰ ਵੀ ਕਹਿਣਾ ਹੈ ਕਿ ਸਾਹਮਣੇ ਦੀ ਉਹਨਾਂ ਦਾ ਨਾਮ ਚੇਂਜ ਕਰ ਲੈਣ ਇਸੇ ਤਰ੍ਹਾਂ ਦਾ ਹੀ ਕੋਈ ਰੱਖ ਲੈਣ ਉਹਦੇ ਨਾਲ ਇਹ ਮੰਗਲਿਕ ਦੋਸ਼ ਜਿਹੜਾ ਹੈ ਉਹ ਘੱਟ ਜਾਏਗਾ ਵੈਸੇ ਵੀ ਜਦੋਂ ਮੰਗਲਿਕ ਅਤੇ ਮੰਗਲਿਕ ਦਾ ਵਿਆਹ ਹੋ ਜਾਂਦਾ ਹੈ ਤਾਂ ਇੰਨੀ ਪ੍ਰੋਬਲਮ ਨਹੀਂ ਹੁੰਦੀ ਬਟ ਸਟਿਲ ਪ੍ਰੀਕੋਸ਼ਨ ਜਿਹੜਾ ਹੈ ਉਹ ਚੰਗਾ ਹੁੰਦਾ ਹੈ ਕਿਉਰ ਕਰਨ ਨਾਲੋਂ ਸੋ ਇਸ ਚੀਜ਼ ਨੂੰ ਤੁਸੀਂ ਪ੍ਰੋਸੀਡ ਕਰੋ ਅਤੇ ਅੱਗੇ ਮੈਂ ਵੀ ਪ੍ਰੋਸੀਡ ਕਰ ਲੈਂਦੀ ਹਾਂ ਅਗਲੇ ਕੁਐਸਚਨ 'ਤੇ ਰਘੁਵੀਰ ਸਿੰਘ ਰਘੁਵੀਰ ਕਹਿ ਰਹੇ ਨੇ ਕਿ ਕੰਮ ਕਾਰ ਸੈੱਟ ਨਹੀਂ ਆ ਰਿਹਾ ਕੋਈ ਵੀ ਬਹੁਤ ਦੇਰ ਹੋ ਗਈ ਹੈ ਅਤੇ ਬਾਹਰ ਜਾਣ ਵਾਸਤੇ ਸੋਚ ਰਹੇ ਨੇ ਅਤੇ ਫੈਸਲਾ ਸਹੀ ਹੈ ਜਾਂ ਨਹੀਂ ਰਘੁਵੀਰ ਜੀ ਤੁਸੀਂ 7.5 ਦੇ ਵਿੱਚ ਚੱਲ ਰਹੇ ਹੋ ਮਕਰ ਰਾਸ਼ੀ ਦੇ ਜਾਤਕ ਹੋ ਅਤੇ ਹਜੇ ਵੀ 2.5 ਸਾਲ ਹੋਰ ਚੱਲੇਗੀ 7.5 ਬਟ 7.5 ਹਮੇਸ਼ਾ ਹੀ ਇੱਦਾਂ ਨਹੀਂ ਹੁੰਦਾ ਕਿ ਉਹ ਤੁਹਾਡੇ 'ਤੇ ਹਮੇਸ਼ਾ ਟਫ ਟਾਈਮ ਲੈ ਕੇ ਆਉਂਦੀ ਹੈ ਦਿੰਦੀ ਹੈ ਅੜਚਨਾ ਦਿੰਦੀ ਹੈ ਲੇਕਿਨ 7.5 ਹਮੇਸ਼ਾ ਤੁਹਾਨੂੰ ਕਾਬਿਲ ਇਨਸਾਨ ਬਣਾਉਂਦੀ ਹੈ ਜਿਹਦੇ ਕਰਕੇ ਤੁਹਾਨੂੰ ਪਤਾ ਲੱਗ ਜਾਂਦਾ ਹੈ ਕਿ ਅੱਛਾ ਇਹ ਪ੍ਰੋਬਲਮ ਹੈ ਅਤੇ ਇਹਦਾ ਇਸ ਤਰ੍ਹਾਂ ਸਲਿਊਸ਼ਨ ਹੋਣਾ ਇਸ ਤਰ੍ਹਾਂ ਨਾਲ ਮੈਂ ਜ਼ਿੰਦਗੀ ਜੀਣੀ ਆ ਆਹ ਕਰਮ ਮੈਂ ਨਹੀਂ ਕਰਨੇ ਅਤੇ ਆਹ ਕਰਮ ਮੈਂ ਕਰਨੇ ਆ ਇਹਦਾ ਨਾਮ 7.5 ਹੈ ਐਕਚੁਲੀ 7.5 ਹੈ ਸੋ 7.5 ਜਿਹੜਾ 7.5 ਸਾਲ ਤੁਹਾਨੂੰ ਛਤੀ ਪਹੁੰਚਦੀ ਹੈ ਜਿਹਦੇ ਨਾਲ ਤੁਸੀਂ ਇੱਕ ਚੰਗੇ ਇਨਸਾਨ ਬਣਦੇ ਹੋ ਸ਼ਨੀਦੇਵ ਦੀ ਕਿਰਪਾ ਦੇ ਨਾਲ ਅਤੇ ਸ਼ਨੀਦੇਵ ਜਾਂਦੇ ਜਾਂਦੇ ਸਭ ਕੁਛ ਠੀਕ ਕਰਕੇ ਜਾਂਦੇ ਆ ਜਿਹਨੂੰ ਕਹਿੰਦੇ ਰਿਵਾਰਡਿੰਗ ਪੀਰੀਅਡ ਸੋ ਮਕਰ ਰਾਸ਼ੀ ਵਾਲਿਆਂ ਦਾ ਹੁਣ ਜਿਹੜਾ ਰਿਵਾਰਡਿੰਗ ਪੀਰੀਅਡ ਜਿਹਨਾਂ ਦੀ ਜਨਮ ਰਾਸ਼ੀ ਮਕਰ ਰਾਸ਼ੀ ਹੈ ਕਨਫਿਊਜ਼ ਨਹੀਂ ਹੋਣਾ ਤੁਸੀਂ ਇਸ ਚੀਜ਼ ਦੇ ਵਿੱਚ ਨਾਮ ਰਾਸ਼ੀ ਅਲੱਗ ਹੁੰਦੀ ਹੈ ਲਗਨ ਰਾਸ਼ੀ ਅਲੱਗ ਹੁੰਦੀ ਹੈ ਜਨਮ ਰਾਸ਼ੀ ਅਲੱਗ ਹੁੰਦੀ ਹੈ ਅੱਜ ਕੱਲ੍ਹ ਐਸਟ੍ਰੋ ਪਲੱਸ ਸ਼ੋਅ ਜੋ ਕਿ ਆਉਂਦਾ ਹੈ ਸੰਡੇ ਵਾਲੇ ਦਿਨ 9:30 ਅਤੇ 1:15 'ਤੇ ਉਹਦੇ ਵਿੱਚ ਜਨਮ ਰਾਸ਼ੀ ਡਿਸਕਸ ਕੀਤੀ ਜਾਂਦੀ ਹੈ ਅਤੇ ਉਸ ਜੇ ਕਿਸੇ ਦੀ ਜਨਮ ਰਾਸ਼ੀ ਜਿਹੜੀ ਹੈ ਉਹ ਮਕਰ ਹੈ ਕੈਪਰੀਕੋਰਨ ਹੈ ਤਾਂ ਉਹਨਾਂ 'ਤੇ ਰਿਵਾਰਡਿੰਗ ਪੀਰੀਅਡ ਸਟਾਰਟ ਹੋਇਆ ਯਾਨੀ ਕਿ ਜਿਹੜੇ ਉਹਨਾਂ ਨੇ ਇੰਨੀ ਦੇਰ ਟ੍ਰਬਲਸ ਫੇਸ ਕੀਤੇ ਨੇ ਹੁਣ ਉਹਨਾਂ ਤੋਂ ਜੋ ਉਹਨਾਂ ਨੇ ਸਿੱਖਿਆ ਹੈ ਉਹਦੇ ਕਰਕੇ ਸ਼ਨੀਦੇਵ ਉਹਨਾਂ 'ਤੇ ਮਿਹਰਬਾਨ ਹੋਣਗੇ ਤਾਂ ਉਹਨਾਂ ਦੇ ਕੰਮ ਜਿਹੜੇ ਸਫਲ ਹੋਣਗੇ ਅਤੇ ਜਿਹੜੇ ਸ਼ਨੀ ਹੈ ਇਹ ਸਥਾਨ ਪਰਿਵਰਤਨ ਵੀ ਕਰਵਾ ਦਿੰਦੇ ਆ ਜਦੋਂ ਪ੍ਰਸੰਨ ਹੁੰਦੇ ਆ ਜੇ ਪ੍ਰਸੰਨ ਆ ਤਾਂ ਚੰਗੀ ਤਰ੍ਹਾਂ ਕਰਵਾ ਦਿੰਦੇ ਆ ਜੇ ਉਹਨਾਂ ਦੀ ਦ੍ਰਿਸ਼ਟੀ ਤੁਹਾਡੇ 'ਤੇ ਥੋੜ੍ਹੀ ਜਿਹੀ ਚੰਗੀ ਨਹੀਂ ਹੈ ਤਾਂ ਫਿਰ ਤੁਹਾਨੂੰ ਡਾਊਨਫੋਲ ਵੱਲ ਲੈ ਕੇ ਜਾ ਸਕਦੇ ਆ ਉਹਦੇ ਵਿੱਚ ਵੀ ਸਥਾਨ ਪਰਿਵਰਤਨ ਹੀ ਹੁੰਦਾ ਆ ਸੋ ਸਥਾਨ ਪਰਿਵਰਤਨ ਦਾ ਯੋਗ ਇੱਥੇ ਬਣ ਰਿਹਾ ਹੈ ਅਤੇ ਬਾਅਦ ਦੀ ਫਾਈਲ ਲਗਾਓਗੇ ਤਾਂ ਹੋ ਜਾਏਗਾ ਆਈ ਹੋਪ ਮੈਂ ਤੁਹਾਡਾ ਆਨਸਰ ਦਿੱਤਾ ਅਤੇ ਅੱਗੇ ਵੱਧਦੇ ਹਾਂ ਜੀ ਅਤੇ ਬਾਕੀਆਂ ਨੂੰ ਬੇਨਤੀ ਹੈ ਤਾਂ ਇੱਕ ਸਕਰੀਨ 'ਤੇ ਫਲੈਸ਼ ਹੋ ਰਹੇ ਨੰਬਰ 'ਤੇ ਕੰਟੈਕਟ ਕਰਨਾ ਤੁਸੀਂ ਭੁੱਲਣਾ ਨਹੀਂ ਹੈ ਆਪਣੇ ਡਿਟੇਲਸ ਕਰ ਦੇਣੇ ਨੇ ਸਾਂਝੇ ਇੱਥੇ ਤੁਹਾਡਾ ਕੁਐਸਚਨ ਡਿਸਕਸ ਕਰ ਦਿੱਤਾ ਜਾਏਗਾ ਬਸ ਸ਼ੋਅ ਰੋਜ਼ ਜ਼ਰੂਰ ਦੇਖਦੇ ਰਹਿਣਾ ਆ ਅਤੇ ਜੇ ਕਿਸੇ ਨੇ ਫੁੱਲ ਐਨਾਲਿਸਿਸ ਕਰਵਾਉਣਾ ਆ ਤਾਂ ਵੀ ਸਕਰੀਨ 'ਤੇ ਫਲੈਸ਼ ਹੋ ਰਹੇ ਨੰਬਰ 'ਤੇ ਤੁਸੀਂ ਕਾਲ ਕਰਕੇ ਆਪਣੀ ਪੂਰੀ ਕੁੰਡਲੀ ਬਣਵਾ ਸਕਦੇ ਹੋ ਫੋਨ 'ਤੇ ਸਾਰਾ ਕੰਸਲਟੇਸ਼ਨ ਲੈ ਸਕਦੇ ਹੋ ਜਾਂ ਫਿਰ ਵਿਜ਼ਿਟ ਵੀ ਕਰ ਸਕਦੇ ਹੋ ਇੱਥੇ ਆ ਸਕਦੇ ਹੋ ਐਸਟ੍ਰੋਲੋਜਰ ਜੈਸਮਿਨ ਰਾਤ ਓਨਲੀ ਔਨ ਪੰਜਾਬ ਪਲੱਸ ਟੀਵੀ ਚੈਨਲ ਸੋ ਦੇਖਦੇ ਰਹਿਣਾ ਹੈ ਸ਼ੋਅ ਅਤੇ ਅੱਗੇ ਵੱਧਦੇ ਹਾਂ ਦੇਖਦੇ ਹਾਂ ਕੀ ਹੈ ਖਾਸ ਨੈਕਸਟ ਹੈ ਜੀ ਗੌਤਮੀ ਗੌਤਮੀ ਕਹਿੰਦੇ ਨੇ ਕਿ ਕਾਫੀ ਕਰੀਅਰ ਓਰੀਐਂਟਿਡ ਆ ਅਤੇ
ਅੱਗੇ ਜਾ ਕੇ ਬਾਹਰ ਜਾਣਾ ਚਾਹੁੰਦੇ ਨੇ, ਬਾਹਰ ਜਾ ਕੇ ਕਿਹੜਾ ਕੰਮ ਕਰ ਇਹਨਾਂ ਨੂੰ ਸੈੱਟ ਬੈਠੇਗਾ। ਗੌਤਮੀ ਜਿਹਨਾਂ ਦਾ 10ਵੇਂ ਘਰ ਦੇ ਵਿੱਚ ਰਾਹੂ ਹੁੰਦਾ ਆ, ਉਹਨਾਂ ਦੀ ਇੱਕ ਪ੍ਰੋਬਲਮ ਵੀ ਹੁੰਦੀ ਆ ਅਤੇ ਉਹਨਾਂ ਦੀ ਇਹੀ ਕਾਬਿਲੀਅਤ ਵੀ ਹੁੰਦੀ ਆ। ਪ੍ਰੋਬਲਮ ਇਹ ਹੈ ਕਿ ਉਹਨਾਂ ਨੂੰ ਕਦੀ ਵੀ ਟਿਕਾਵ ਨਹੀਂ ਆਉਂਦਾ, ਨੈਵਰ। ਤੁਸੀਂ ਕਿਤੇ ਵੀ ਪਹੁੰਚ ਜਾਓ ਤੁਹਾਨੂੰ ਹਮੇਸ਼ਾ ਇਹੀ ਲੱਗੀ ਜਾਏਗਾ। ਜਿੱਦਾਂ ਹੁਣ ਤੁਸੀਂ ਬਾਹਰ ਪਹੁੰਚ ਜਾਓਗੇ, ਅੱਛੀ ਜੌਬ ਮਿਲ ਜਾਏਗੀ ਇਨਸ਼ਾਅੱਲਾ, ਤਾਂ ਉੱਥੇ ਜਾ ਕੇ ਵੀ ਤੁਹਾਨੂੰ ਇਹ ਲੱਗੀ ਜਾਏਗਾ ਕਿ ਇਸ ਤੋਂ ਬੈਟਰ ਕਿਉਂ ਨਹੀਂ, ਇਸ ਤੋਂ ਬੈਟਰ ਕਿਉਂ ਨਹੀਂ। ਸੋ ਇਹ ਚੀਜ਼ ਤੁਸੀਂ ਕੰਟਰੋਲ ਕਰਨੀ ਹੈ। ਲੇਕਿਨ ਚੰਗੀ ਚੀਜ਼ ਇਹ ਆ ਕਿ ਇਹ ਅਸੀਂ ਲੋਕਾਂ ਨੂੰ ਬਾਕੀਆਂ ਨੂੰ ਰਿਕਮੈਂਡ ਕਰਦੇ ਹਾਂ ਕਿ ਤੁਸੀਂ ਸਟਿਲ ਕਿਉਂ, ਤੁਸੀਂ ਹਰ ਚੀਜ਼ ਕਿਸਮਤ 'ਤੇ ਕਿਉਂ ਛੱਡੀ ਹੋਈ ਆ, ਹਰ ਚੀਜ਼ ਤੁਸੀਂ ਇਸ ਤਰ੍ਹਾਂ ਕਿਉਂ ਸੋਚਦੇ ਹੋ। ਤਾਂ ਇਹ ਚੰਗੀ ਗੱਲ ਆ ਕਿ ਜਿਨ੍ਹਾਂ ਦਾ 10ਵੇਂ 'ਚ ਰਾਹੂ ਹੁੰਦਾ ਆ ਉਹ ਕਦੀ ਵੀ ਕਿਸਮਤ 'ਤੇ ਕੋਈ ਚੀਜ਼ ਨਹੀਂ ਛੱਡਦੇ, ਯਕੀਨ ਰੱਖਦੇ ਆ ਵੈਸੇ ਕਿਸਮਤ 'ਤੇ ਜੇ ਉਹਨਾਂ ਦਾ ਗੋਡਲੀ ਬਿਲੀਫ ਹੈ, ਜੇ ਰਿਲੀਜੀਅਸ ਹੈਗੇ ਆ। ਅਦਰਵਾਈਜ਼ ਉਹਨਾਂ ਨੂੰ ਇੱਕ ਚੀਜ਼ ਬਹੁਤ ਕਦੀ ਵੀ ਸੌਣ ਨਹੀਂ ਦਿੰਦੀ ਕਿ ਮੈਂ ਮਿਹਨਤ ਕਰਨੀ ਆ, ਮੈਂ ਇੱਥੇ ਪਹੁੰਚਣਾ ਹੈ, ਇੱਦਾਂ ਕਰਨਾ। ਸੋ ਉਹ ਚੀਜ਼ ਦੇ ਵਿੱਚ ਨਾ ਬਸ ਇੰਨਾ ਕੁ ਧਿਆਨ ਰੱਖਣਾ ਕਿ ਆਪਣੇ ਆਪ ਨੂੰ ਐਂਗਜ਼ਾਇਟੀ ਨਾ ਦੇ ਲੈਣਾ। ਅੰਡਰਸਟੂਡ? ਅਤੇ ਉਹ ਜਿਹੜਾ ਤੁਹਾਡੇ 10ਵੇਂ ਘਰ ਦੇ ਵਿੱਚ ਆ, ਕਰੀਅਰ ਦੇ ਸੈਗਮੈਂਟ ਦੇ ਵਿੱਚ ਆ, ਤੁਹਾਨੂੰ ਬਹੁਤ ਅੱਗੇ ਲੈ ਕੇ ਜਾਣਗੇ ਰਾਹੂ ਮਹਾਰਾਜ, ਜੇ ਤੁਹਾਡੇ 'ਚ ਕਰਮ ਚੰਗੇ ਰਹਿਣਗੇ। ਬਸ ਵੈਜੀਟੇਰੀਅਨ ਰਹਿਣਾ। ਅਤੇ ਕੰਮ ਕਾਰ ਬਾਰੇ ਹੁਣ ਤੁਸੀਂ ਪੁੱਛਿਆ ਹੈ, ਰਾਹੂ ਜਿਹਨਾਂ ਦਾ ਸਟਰੋਂਗ ਹੋਵੇ ਉਹਨਾਂ ਨੂੰ ਇੰਜੀਨੀਅਰਿੰਗ ਬਹੁਤ ਸੂਟ ਕਰਦੀ ਹੈ, ਖਾਸ ਕਰਕੇ ਕੰਪਿਊਟਰ ਇੰਜੀਨੀਅਰਿੰਗ, ਇਲੈਕਟ੍ਰੋਨਿਕਸ ਦੀ ਇੰਜੀਨੀਅਰਿੰਗ, ਇਹ ਸਾਰੀ ਇੰਜੀਨੀਅਰਿੰਗ ਬਹੁਤ ਸੂਟ ਕਰਦੀਆਂ। ਅਤੇ ਰਾਹੂ ਜਿਹਨਾਂ ਦੇ 10ਵੇਂ ਦੇ ਵਿੱਚ ਹੋਣ ਨਾ, ਤੁਹਾਡਾ ਕੋਈ ਵੀ ਸ਼ੌਂਕ ਹੋਵੇ ਬਾਕੀ ਪਲੈਨਟ ਦੇ ਰਿਗਾਰਡਿੰਗ, ਜਿੱਦਾਂ ਮੰਨ ਲਓ ਤੁਹਾਡਾ ਬੁੱਧ ਇਸੇ ਘਰ ਦੇ ਵਿੱਚ ਆ ਜੋ ਤੁਹਾਨੂੰ ਇੱਕ ਰੇਡੀਓ ਜੌਕੀ ਵੱਲ ਅਟਰੈਕਸ਼ਨ ਦੇ ਰਿਹਾ, ਸੋ ਰਾਹੂ ਉਹ 'ਚ ਵੀ ਤੁਹਾਡਾ ਹੈਲਪ ਕਰਦੇ ਆ। ਸਪਨੇ ਤੁਹਾਡੇ ਕੋਈ ਵੀ ਹੋਣ, ਰਾਹੂ ਜਿਹੜੇ ਆ ਉਹ ਤੁਹਾਡੇ ਹੈਲਪ ਕਰ ਦਿੰਦੇ ਆ ਉਹਨਾਂ ਸਪਨਿਆਂ ਨੂੰ ਪੂਰੇ ਕਰਨ 'ਚ, ਜੇ ਉਹ ਪੋਜ਼ਿਟਿਵ ਚੱਲਣ। ਬਸ ਆਪਣੇ ਕਰਮ ਅੱਛੇ ਰੱਖਣਾ, ਕਿਉਂਕਿ ਆਫਟਰ ਆਲ ਜੇ ਤੁਹਾਡੇ ਕਰਮ ਮਾੜੇ ਹੁੰਦੇ ਆ ਤਾਂ ਤੁਹਾਡੇ ਕਰਮਾਂ ਨੂੰ ਸੈੱਟ ਕਰਨ ਵਾਸਤੇ ਐਸਟ੍ਰੋਲੋਜੀ ਜਿਹੜੀ ਆ ਉਹ ਪਹਿਲਾਂ ਤੁਹਾਨੂੰ ਉਸ ਮੁਕਾਮ 'ਤੇ ਲੈ ਕੇ ਆਉਂਦੀ ਹੈ ਕਿ ਤੁਸੀਂ ਚੰਗੇ ਇਨਸਾਨ ਬਣੋ, ਫੇਰ ਕਿਤੇ ਜਾ ਕੇ ਤੁਹਾਡੇ ਕਰਮ ਚੰਗੇ ਕਰਨੇ ਸਟਾਰਟ ਕਰਦੀ ਆ। ਜੇ ਤੁਹਾਡੇ ਕਰਮ ਪਹਿਲੇ ਚੰਗੇ ਆ ਤਾਂ ਜਿੱਦੇ ਤੁਸੀਂ ਐਸਟ੍ਰੋਲੋਜੀ ਨੂੰ ਅਪਣਾਉਂਦੇ ਹੋ ਉਹ ਪਹਿਲੇ ਠੀਕ ਕਰ ਦਿੰਦੀ, ਕਿਉਂਕਿ ਆਫਟਰ ਆਲ ਇਟ ਇਜ਼ ਅ ਸਾਇੰਸ, ਸਾਇੰਸ ਦੇ ਅਕੋਰਡਿੰਗਲੀ ਚੱਲਦੇ ਆ। ਸੋ ਆਪਾਂ ਵੀ ਅੱਗੇ ਚੱਲ ਲੈਂਦੇ ਹੋਰ ਸਾਇੰਸ ਦੇ ਹਿਸਾਬ ਦੇ ਨਾਲ, ਅਤੇ ਦੇਖਦੇ ਹਾਂ ਅਗਲਾ ਕੁਐਸਚਨ ਕਿਹਨਾਂ ਦਾ ਹੈ। ਅਗਲਾ ਕੁਐਸਚਨ ਹੈ ਰੰਜਨਾ। ਰੰਜਨਾ ਜਿਹੜੇ ਨੇ ਬਿਲੋਂਗ ਕਰਦੇ ਨੇ ਜੀ ਜਲੰਧਰ ਤੋਂ। ਜਲੰਧਰ ਤੋਂ ਇਹਨਾਂ ਨੇ ਕੁਐਸਚਨ ਭੇਜਿਆ ਹੈ ਕਿ ਬਾਹਰ ਜਾਣਾ ਚਾਹੁੰਦੇ ਨੇ ਅਤੇ ਡਿਵੋਰਸ ਹੀ ਨੇ, ਡਿਵੋਰਸ ਹੋਇਆ ਹੋਇਆ ਹਸਬੈਂਡ ਦੇ ਨਾਲ, ਅਤੇ ਅੱਗੇ ਜਾ ਕੇ ਇੱਕ ਚੰਗਾ ਲਾਈਫ ਪਾਰਟਨਰ ਬਾਹਰ ਜਾ ਕੇ ਮਿਲੇਗਾ ਜਾਂ ਨਹੀਂ ਮਿਲੇਗਾ, ਸਪਾਊਸ ਵੀਜ਼ਾ 'ਤੇ ਜਾਣ ਜਾਂ ਫਿਰ ਉੱਥੇ ਜਾ ਕੇ ਆਇਲਸ ਕਰਕੇ ਉੱਥੇ ਪਹੁੰਚ ਕੇ ਆਪਣਾ ਲਾਈਫ ਪਾਰਟਨਰ ਲੱਭਣ। ਆਈ ਥਿੰਕ ਆਇਲਸ ਕਰਕੇ ਉੱਥੇ ਪਹੁੰਚ ਕੇ ਲਾਈਫ ਪਾਰਟਨਰ ਮੰਗੋ। ਕੜਵਾ ਸੱਚ ਹੈ, ਲੇਕਿਨ ਜੇ ਤੁਹਾਡੀ ਇੰਨੀ ਜ਼ਿਆਦਾ ਮੈਰਿਡ ਲਾਈਫ ਅੱਛੀ ਰਹਿਣੀ ਹੁੰਦੀ ਪਹਿਲੇ ਹੀ ਰਹਿ ਲੈਂਦੀ, ਰਾਈਟ? ਸੋ ਉਸ ਟਾਈਮ 'ਤੇ ਉਹ ਯੋਗ ਨਹੀਂ ਸੀਗਾ ਚੰਗੀ ਮੈਰਿਡ ਲਾਈਫ ਰਹਿਣ ਵਾਲਾ। ਪਹਿਲਾਂ ਤਾਂ ਤੁਸੀਂ ਉਹਨੂੰ ਠੀਕ ਕਰਨਾ ਪਏਗਾ, ਅਤੇ ਦੂਸਰਾ ਪਹਿਲਾਂ ਤੁਸੀਂ ਬਾਹਰ ਜਾਣ ਬਾਰੇ ਸੋਚੋ, ਕਿਉਂਕਿ ਤੁਹਾਡੇ ਜਿਹੜੇ ਪਲੈਨਟਸ ਆ ਉਸ ਹਿਸਾਬ ਦੇ ਨਾਲ ਵਰਕ ਕਰ ਰਹੇ ਆ, ਉਹ ਜ਼ਿਆਦਾ ਕਰੀਅਰ ਓਰੀਐਂਟਡ ਆ। ਇੱਕ ਵਾਰੀ ਤੁਹਾਡਾ ਉੱਥੇ ਕਰੀਅਰ ਬਣ ਗਿਆ, ਉਹ ਤੋਂ ਬਾਅਦ ਤੁਸੀਂ ਲਾਈਫ ਪਾਰਟਨਰ ਦੀ ਸਰਚ ਕਰਨਾ, ਕਿਉਂਕਿ ਕਈਆਂ ਦੇ ਕੁੰਡਲੀ ਦੇ ਵਿੱਚ ਯੋਗ ਹੁੰਦਾ ਆ ਕਿ ਲੋਕ ਤੁਹਾਡੀ ਕਦਰ ਉਦੋਂ ਹੀ ਪਾਉਂਦੇ ਆ ਜਦੋਂ ਤੁਹਾਡੇ ਕੋਲ ਕੋਈ ਮੁਕਾਮ ਹੁੰਦਾ ਹੈ, ਤੁਹਾਡੀ ਕੁੰਡਲੀ ਦੇ ਵਿੱਚ ਇਸ ਤਰ੍ਹਾਂ ਹੈਗਾ। ਸੋ ਇਸ ਕਰਕੇ ਤੁਸੀਂ ਕਰੀਅਰ ਵੱਲ ਵਜੇ ਹਜੇ ਆਪਣਾ ਧਿਆਨ ਦਿਓ, ਉਸ ਤੋਂ ਬਾਅਦ ਤੁਹਾਨੂੰ ਚੰਗਾ ਲਾਈਫ ਪਾਰਟਨਰ ਮਿਲੇਗਾ। ਅਤੇ ਇਹਦੇ ਲਈ ਤੁਸੀਂ ਆਪਣਾ ਫੁੱਲ ਐਨਾਲਿਸਿਸ ਕਰਵਾ ਲੈਣਾ ਕੁੰਡਲੀ ਦਾ, ਤੁਹਾਨੂੰ ਦੱਸ ਦਿੱਤਾ ਜਾਏਗਾ ਕਿ ਕਿਹੜੀਆਂ ਕਿਹੜੀਆਂ ਰੈਮਡੀਜ਼ ਤੁਸੀਂ ਤੁਹਾਨੂੰ ਕਰਨੀਆਂ ਚਾਹੀਦੀਆਂ, ਕਿਉਂਕਿ ਇਟਸ ਅ ਲੈਂਥੀ ਪ੍ਰੋਸੈਸ, ਤੁਹਾਡਾ ਇੱਕ ਪ੍ਰੋਬਲਮ ਨਹੀਂ ਹੈ, ਕਾਫੀ ਸਾਰਾ ਆ। ਬਟ ਬਹੁਤ ਬਹੁਤ ਸ਼ੁਭਕਾਮਨਾਵਾਂ, ਬਾਹਰ ਜ਼ਰੂਰ ਪਹੁੰਚ ਜਾਓਗੇ ਅਤੇ ਵਧੀਆ ਹੋਏਗਾ ਸਭ ਕੁਝ। ਹੁਣ ਵਾਰੀ ਹੈ ਜੀ ਕਿ ਇੰਟਰਸਟਿੰਗ ਜਿਹੇ ਟਿਪ ਦੀ, ਅਤੇ ਜਿਹੜਾ ਟਿਪ ਹੈ ਉਹ ਅੱਜ ਦਾ ਵਾਸਤੂ ਸ਼ਾਸਤਰ ਦਾ ਇਹ ਹੈ। ਕਈ ਵਾਰੀ ਕੀ ਹੁੰਦਾ, ਤੁਸੀਂ ਆਪਣੀ ਕੁੰਡਲੀ ਦਿਖਾਉਣ ਜਾਂਦੇ ਹੋ ਤਾਂ ਤੁਹਾਨੂੰ ਲੋਕ ਕਹਿ ਦਿੰਦੇ ਆ ਕਿ ਘਰ ਦੇ ਵਿੱਚ ਐਕੁਏਰੀਅਮ ਰੱਖੋ, ਐਕੁਏਰੀਅਮ ਦੇ ਵਿੱਚ ਮੱਛੀਆਂ ਯਾਨੀ ਕਿ ਫਿਸ਼ਿਜ਼ ਰੱਖੋ, ਉਹਨਾਂ ਨੂੰ ਫੀਡ ਕਰੋ। ਅਤੇ ਤੁਸੀਂ ਕੀ ਕਰਦੇ ਹੋ, ਤੁਸੀਂ ਇੱਕ ਬਾਊਲ ਲੈ ਆਉਂਦੇ ਹੋ, ਐਕੁਏਰੀਅਮ ਲੈ ਆਉਂਦੇ ਹੋ, ਫਿਸ਼ਿਜ਼ ਨੂੰ ਲੈ ਆਉਂਦੇ ਹੋ, ਉਹਨਾਂ ਨੂੰ ਫੀਡ ਕਰਨ ਲੱਗ ਜਾਂਦੇ ਹੋ। ਇਹਦੇ ਨਾਲ ਤੁਹਾਡੇ ਬਾਹਰ ਦੇ ਕੰਮ ਜਿਹੜੇ ਆ ਉਹ ਬਣਨਗੇ ਨਹੀਂ, ਉਹ ਡਿਲੇ ਹੋ ਜਾਣਗੇ। ਅਸਲੀ ਜਿਹੜੀ ਰੈਮਡੀ ਆ ਉਹ ਫਿਸ਼ਿਜ਼ ਨੂੰ ਫੀਡ ਕਰਨਾ ਹੈ। ਜੋ ਤੁਸੀਂ ਕਿਸੇ ਨਹਿਰਾਂ ਦੇ ਵਿੱਚ ਨਾਰੀਅਲ ਵਿਸਰਜਿਤ ਕਰਕੇ ਅੰਨ ਪਾ ਕੇ ਚਾਵਲ ਪਾ ਕੇ ਵੀ ਪੂਰਾ ਕਰ ਸਕਦੇ ਹੋ, ਫਿਸ਼ਿਜ਼ ਨੂੰ ਕੈਦ ਕਰਨਾ। ਚਾਹੇ ਤੁਹਾਨੂੰ ਲੱਗਦਾ ਹੈ ਕਿ ਨਹੀਂ ਅਸੀਂ ਇਹਨਾਂ ਦੀ ਬਹੁਤ ਦੇਖਭਾਲ ਕਰ ਰਹੇ ਹਾਂ, ਲੇਕਿਨ ਜਿਹੜਾ ਉਹਨਾਂ ਦਾ ਇੰਨਾ ਵੱਡਾ ਜ਼ੋਨ ਸੀਗਾ ਤੁਸੀਂ ਇੰਨਾ ਕੁ ਕਰ ਦਿੱਤਾ, ਉਹਨਾਂ ਦੀ ਦੁਨੀਆ ਨੂੰ ਘੱਟ ਕਰਕੇ ਤੁਹਾਡੀ ਜਿਹੜੀ ਦੁਨੀਆ ਉਹ ਕਦੀ ਵੀ ਬਰੋਡ ਨਹੀਂ ਹੋ ਸਕਦੀ। ਇਹ ਰੈਮਡੀ ਹੀ ਗਲਤ ਹੈ, ਇਹ ਹੌਲੀ ਹੌਲੀ ਇਹਨੇ ਇਸ ਤਰ੍ਹਾਂ ਦਾ ਕਰੂਪ ਰੂਪ ਲੈ ਲਿਆ ਹੈ, ਲੇਕਿਨ ਇਸ ਤਰ੍ਹਾਂ ਨਹੀਂ ਹੁੰਦਾ। ਫਿਸ਼ਿਜ਼ ਨੂੰ ਫੀਡ ਕਰਨਾ, ਮੱਛੀਆਂ ਨੂੰ ਫੀਡ ਕਰਨਾ, ਮਤਲਬ ਕਿ ਬਾਹਰ ਜਾ ਕੇ
मेहनत करके किसी नदी च दरिया च जिथे भी समुद्र च जिथे भी तुहानूं लभदी है ना कि तुसीं उन्हां नूं अपनी कन्वीनियंस लई अपने कंफर्ट जोन वास्ते उन्हां नूं घर लैके उत्थे पाल लैणा। सो एक गलत जाएगा, इहदे नाल तुहाडे इमीग्रेशन दे काम कदी भी नहीं बनणगे। नैक्सट टाइम भी मैं इस तरह का ही सोहना जिहा टिप तुहाडे वास्ते लैके आऊँगी। बस बने रहना है मेरे नाल इस शो ते। स्क्रीन ते फ्लैश हो रही सारी इनफॉर्मेशन नूं तुसीं नोट कर लैणा है। तद तक अपना ख्याल रखना है। टेक केयर, बाय बाय, खुदा हाफिज़। ते अगली बारी फिर मुलाकात होएगी इस शो ते। सत श्री अकाल।